ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸੋ ਆਪਾਂ ਜਾ ਰਹੇ ਹਾਂ ਟੂਰ ਬੱਸ ਦੇ ਵਿੱਚ ਤੇ ਅੱਜ ਆਪਾਂ ਤੁਹਾਨੂੰ ਮੈਕਸੀਕੋ ਹੈ ਜਿਹੜਾ ਉਹ ਬਾਹਰੋਂ ਦਿਖਾਉਣਾ ਹੈ। ਸੋ ਬਲੌਗ ਨਾਲ ਜੁੜੇ ਰਹਿਣਾ। ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਕਾफ़ੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦਿਖਾਉਣੀਆਂ ਨੇ, ਕਾफ़ੀ ਸਾਰੀ ਜਾਣਕਾਰੀ ਦੇਣੀ ਹੈ। ਆਹ ਦੇਖੋ ਇਸ ਤਰ੍ਹਾਂ ਲੱਗਦਾ ਦੇਖਣ ਨੂੰ ਬਾਹਰੋਂ। ਤੇ ਆ ਆਪਾਂ ਹੁਣ ਇੱਕ ਜਗ੍ਹਾ ਤੇ ਰੁਕੇ ਹਾਂ ਤੇ ਜਿੱਥੇ ਇਸ ਤਰ੍ਹਾਂ ਦੇ ਜਿਹੜੇ ਥਾਂ ਨੇ ਬਣੇ ਹੋਏ ਨੇ, ਗਜ਼ੀਬੋ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਸ਼ੈੱਡ ਕਹਿ ਦਿੰਦੇ ਹਾਂ, ਤੇ ਜਿਨ੍ਹਾਂ ਦੀਆਂ ਸਰਕੜੇ ਦੀਆਂ ਛੱਤਾਂ ਨੇ, ਗਮਲੇ ਬੜੇ ਰੱਖੇ ਹੋਏ ਨੇ, ਦਰਖਤ ਆਲੇ ਦੁਆਲੇ ਬਹੁਤ ਨੇ। ਸੋ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਆਪਾਂ ਕੋਈ ਸਾਊਥ ਇੰਡੀਆ ਦੇ ਕਿਸੇ ਸ਼ਹਿਰ ਦੇ ਵਿੱਚ ਆਏ ਹੋਈਏ ਤੇ ਉਸ ਤਰ੍ਹਾਂ ਦਾ ਜਿਹੜਾ ਫੀਲਿੰਗ ਹੈ ਤੁਹਾਨੂੰ ਹੋ ਰਹੀ ਹੈ। ਸੋ ਆ ਮਾਇਆ ਕਲਚਰ ਨਾਲ ਸੰਬੰਧਿਤ ਇਹਨਾਂ ਨੇ ਪਿਰਾਮਿਡ ਜਿਹਾ ਬਣਾਇਆ ਹੈ ਤੇ ਨਾਲ ਉੱਤੇ ਲਿਖਿਆ ਵੀ ਹੋਇਆ ਤੇ ਇੱਥੇ ਉਹਨਾਂ ਦੇ ਕੁਛ ਪਹਿਰਾਵੇ ਨੇ। ਤੇ ਇੱਥੇ ਆਪਾਂ ਜਿਸ ਆਏ ਹਾਂ ਨਾ, ਆਹ ਸਾਹਮਣੇ ਬਹੁਤ ਵੱਡੀ ਮਾਰਕੀਟ ਹੈ ਤੇ ਇੱਧਰ ਆ ਪੂਲ ਵੀ ਤੁਸੀਂ ਦੇਖਦੇ ਹੋ। ਸਾਹਮਣੇ ਬਿਲਕੁਲ ਜੇ ਦੇਖਦੇ ਆ ਨਾ, ਸਰਕੜੇ ਦੀਆਂ ਛੱਤਾਂ ਨੇ, ਪੁਰਾਣੇ ਕਿਸਮ ਦਾ ਕਲਚਰ ਹੈ। ਤਾਂ ਤੁਸੀਂ ਅੰਦਰ ਜਾਓਗੇ ਨਾ, ਤੁਹਾਨੂੰ ਜਿਹੜਾ ਮਾਇਆ ਕਲਚਰ ਦੇ ਟਾਈਮ ਜਿਸ ਤਰ੍ਹਾਂ ਦਾ ਲੋਕ ਸਮਾਨ ਵਰਤਦੇ ਸੀਗਾ, ਉਹ ਸਾਰਾ ਸਮਾਨ, ਉਹ ਗਹਿਣੇ, ਉਹ ਕੱਪੜੇ, ਉਹ ਦਰੀਆਂ, ਉਹ ਕਢਾਈਆਂ, ਉਹ ਸਾਰਾ ਕੁਛ ਹੈ ਜਿਹੜਾ ਅੰਦਰ ਵੇਚਿਆ ਜਾ ਰਿਹਾ ਹੈ। ਇਹ ਬਹੁਤ ਹੀ ਸੋਹਣੀ ਥਾਂ ਹੈ, ਬਹੁਤ ਹੀ ਰਮਣੀਕ, ਜਿਵੇਂ ਕੋਈ ਬਹੁਤ ਵਧੀਆ ਬਾਗ ਹੋਵੇ। ਆਹ ਜਿਹੜਾ ਤੁਸੀਂ ਮੰਡਪ ਜਿਹਾ ਦੇਖ ਰਹੇ ਹੋ ਨਾ, ਇੱਥੇ ਆਪਾਂ ਖਾਣਾ ਖਾਣ ਆਵਾਂਗੇ। ਤਾਂ ਇਸ ਤਰ੍ਹਾਂ ਦੇ ਟਰੀ ਸਨ, ਜਿਵੇਂ ਆਪਣੇ ਬਾਂਸ ਨਹੀਂ ਹੁੰਦੇ ਇੰਡੀਆ 'ਚ, ਉਸ ਤਰ੍ਹਾਂ ਦੇ ਟਰੀ, ਪਿੱਪਲਾਂ ਵਰਗੇ ਟਰੀ, ਤੇ ਬਹੁਤ ਹੀ ਰਮਣੀਕ ਥਾਂ ਹੈ। ਇਸ ਤਰ੍ਹਾਂ ਕਹਿ ਲਓ ਕਿ ਬਹੁਤ ਹੀ ਕਮਾਲ ਦਾ ਇਹ ਬਾਗ ਹੈ ਤੇ ਇਹਦੇ 'ਚ ਇੰਨਾ ਦਿਲ ਲੱਗਦਾ ਹੈ। ਪੰਛੀ ਬੋਲ ਰਹੇ ਸੀ, ਤਾਂ ਇਹਦੇ ਵਿੱਚ ਮੈਂ ਕਾਫੀ ਤੁਰ ਫਿਰ ਕੇ ਗੇੜਾ ਕੱਢਿਆ ਤੇ ਮੈਨੂੰ ਤਾਂ ਯਾਰ ਬੜਾ ਹੀ ਚੰਗਾ ਲੱਗਿਆ ਤੇ ਜੀ ਕਰਦਾ ਸੀ ਕਿ ਇੱਥੇ ਹੀ ਕੁੱਲੀ ਜੀ ਪਾ ਕੇ ਰਹਿਣ ਲੱਗ ਜਾਈਏ। ਪਰ ਕਿੱਥੇ, ਆਪਾਂ ਤਾਂ ਇੱਥੇ ਘੁੰਮਣ ਫਿਰਨ ਆਏ ਹਾਂ ਤੇ ਘੁੰਮ ਫਿਰ ਕੇ ਤੁਹਾਨੂੰ ਦਿਖਾਉਣਾ ਹੈ। ਸੋ ਇਸ ਮਾਰਕੀਟ ਦੇ ਵਿੱਚ ਆਪਾਂ ਕਾਫੀ ਘੁੰਮੇ, ਪਰ ਲਿਆ ਕੁਛ ਨਹੀਂ, ਸਮਾਨ ਮਹਿੰਗਾ ਬਹੁਤ ਸੀ। ਸੋ ਇਸ ਤਰ੍ਹਾਂ ਲੱਗਦਾ ਹੈ। ਦੇਖੋ ਕਿੱਡਾ ਖੂਬਸੂਰਤ ਹੈ ਯਾਰ, ਤੇ ਤੁਹਾਨੂੰ ਦੇਖਣ ਜ਼ਰੂਰ ਆਉਣਾ ਚਾਹੀਦਾ, ਜ਼ਰੂਰ ਦੇਖ ਕੇ ਜਾਣਾ ਚਾਹੀਦਾ। ਤੇ ਫਿਰ ਆਪਾਂ ਇੱਥੇ ਘੁੰਮਣ ਦੇ ਨਾਲ ਨਾਲ ਇਹਨਾਂ ਬਾਰੇ ਜਾਣਿਆ ਵੀ ਕਾਫੀ ਕੁਛ। ਤੇ ਅੰਦਰ ਜਿਹੜਾ ਹੈਗਾ ਉਹ ਕਾਫੀ ਕੁਛ ਹੈ। ਆਹ ਆਪਣੀ ਬੱਸ ਹੈ ਜਿਹਦੇ ਵਿੱਚ ਹੁਣ ਆਪਾਂ ਜਾਵਾਂਗੇ। ਉੱਥੇ ਨੂੰ ਜਾਣਾ ਹੈ ਆਪਾਂ ਜਿੱਥੇ ਚੇਚਨ ਇਟਜ਼ਾ ਤੇ ਜਿੱਥੇ ਪਿਰਾਮਿਡ ਹੈ, ਉੱਥੇ ਨੂੰ ਜਾਣਾ ਹੈ। ਤੇ ਬੱਸ ਵਾਲਿਆਂ ਨੇ ਸਾਡੀ ਬੜੀ ਸੇਵਾ ਕੀਤੀ, ਖਾਣ ਪੀਣ ਨੂੰ ਬੜਾ ਦਿੱਤਾ ਤੇ ਇਸ ਤਰ੍ਹਾਂ ਆਲੇ ਦੁਆਲੇ ਇਮਾਰਤਾਂ ਸੀ। ਲੱਗਦਾ ਨਾ, ਇਸ ਤਰ੍ਹਾਂ ਦੇਖਣ ਨੂੰ ਲੱਗਦਾ ਜਿਵੇਂ ਭਾਰਤ ਦਾ ਕੋਈ ਸ਼ਹਿਰ ਆ। ਹੁਣ ਮੋਟਰਸਾਈਕਲ ਲੰਘ ਕੇ ਗਿਆ, ਭਾਰਤ ਦਾ ਕੋਈ ਸ਼ਹਿਰ ਹੁੰਦਾ। ਤੇ ਆਹ ਹੈ ਜੀ ਸਾਡਾ ਗਰੁੱਪ, ਤੇ ਆਹ ਸਾਡੇ ਸਾਹਮਣੇ ਖੜਾ ਜਿਹੜਾ ਸਾਡਾ ਗਾਈਡ ਸੀ ਐਡਵਾਰਡੋ, ਤਾਂ ਉਹ ਸਾਡੇ ਸਾਹਮਣੇ ਖੜਾ ਹੈ ਤੇ ਸਾਡੇ ਗਰੁੱਪ ਨੂੰ ਇਹ ਲੈ ਕੇ ਜਾ ਰਿਹਾ, ਸਾਰਾ ਕੁਝ ਦੱਸ ਰਿਹਾ। ਸੋ ਇੱਥੇ ਕਾਫੀ ਇਕੱਠ ਸੀ। ਸੋ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਦਾ ਚੱਲਾਂ, ਆਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਨੇ, ਅੰਦਰ ਕਾਫੀ ਸਮਾਨ ਹੈ ਜਿਹੜਾ ਉਹ ਵੇਚਿਆ ਜਾ ਰਿਹਾ ਹੈ। ਇਹ ਸਾਰਾ ਹੀ ਜਿੱਦਾਂ ਕਹਿ ਲਓ ਸੋਵੀਨਰ ਨਹੀਂ ਹੁੰਦੇ, ਤਾਂ ਉਸ ਤਰ੍ਹਾਂ ਦਾ ਸਮਾਨ ਹੈ ਜਿਹਦੇ ਵਿੱਚੋਂ ਮਾਇਆ ਕਲਚਰ ਨਾਲ ਸੰਬੰਧਿਤ ਕੈਲੰਡਰ, ਹਾਰ, ਹਮੇਲਾਂ, ਪਹਿਰਾਵੇ, ਤੇ ਉਹ ਤੁਹਾਨੂੰ ਸਾਰਾ ਕੁਛ ਇੱਥੇ ਮਿਲੂਗਾ। ਤਾਂ ਉਹਨਾਂ ਦੇ ਚਿਹਰੇ ਕਿਹੋ ਜਿਹੇ ਸੀ ਤੇ ਕਿਸ ਤਰ੍ਹਾਂ ਦੇ ਉਹ ਟੋਪ ਪਹਿਨਦੇ ਸੀ, ਉਹ ਸਾਰਾ ਕੁਛ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਜਦੋਂ ਤੁਸੀਂ ਘੁੰਮਣ ਆਓ, ਇੱਥੇ ਤੁਸੀਂ ਕੋਈ ਪ੍ਰੋਫੈਸ਼ਨਲ ਕੈਮਰਾ ਲੈ ਕੇ ਅੰਦਰ ਨਹੀਂ ਆ ਸਕਦੇ। ਜੇ ਲੈ ਕੇ ਆਓਗੇ ਤਾਂ ਬੜਾ ਭਾਰੀ ਜੁਰਮਾਨਾ ਹੈ ਤੇ ਹੋ ਸਕਦਾ ਤੁਹਾਨੂੰ ਐਂਟਰੀ ਨਾ ਹੋਣ ਦੇਣ। ਸੋ ਤੁਸੀਂ ਪ੍ਰੋਫੈਸ਼ਨਲ ਜਿਹੜਾ ਟਰਾਈਪੋਡ ਆ ਉਹ ਨਹੀਂ ਲੈ ਕੇ ਆ ਸਕਦੇ। ਤੁਸੀਂ ਜਿਹੜਾ ਗੋਪਰੋ ਕੈਮਰਾ ਉਹ ਨਹੀਂ ਲੈ ਕੇ ਆ ਸਕਦੇ। ਤੁਸੀਂ ਹੋਰ ਜਿਹੜਾ ਵੀਡੀਓ ਬਣਾਉਣ ਵਾਲਾ ਕੈਮਰਾ ਉਹ ਵੀ ਨਹੀਂ ਲੈ ਕੇ ਆ ਸਕਦੇ। ਹਾਂ, ਫੋਨ 'ਤੇ ਕੋਈ ਰੋਕ ਨਹੀਂ, ਜਾਂ ਜਿਹੜਾ ਛੋਟਾ ਟਰਾਈਪੋਡ ਆ ਉਹ ਤੁਸੀਂ ਲੈ ਸਕਦੇ ਹੋ, ਪਰ ਮੈਂ ਤਾਂ ਉਹ ਵੀ ਅੰਦਰ ਰੱਖਿਆ। ਮੈਂ ਆਪਣਾ ਮਾਈਕ ਵੀ ਅੰਦਰ ਰੱਖਿਆ ਆ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਕੋਈ ਜਿਹੜੀ ਸਮੱਸਿਆ ਹੈ ਉਹ ਖੜੀ ਹੋਵੇ, ਕਿਉਂਕਿ ਗਾਈਡ ਨੇ ਸਾਨੂੰ ਬੱਸ ਦੇ ਵਿੱਚ ਹੀ ਦੱਸ ਦਿੱਤਾ ਸੀ ਕਿ ਇਹਨਾਂ ਚੀਜ਼ਾਂ ਦੀ ਮਨਾਹੀ ਹੈ। ਤਾਂ ਜੇ ਤੁਹਾਡੇ ਕੋਲ ਕੋਈ ਵੱਡਾ ਟਰਾਈਪੋਡ ਹੈਗਾ ਜਾਂ ਇਸ ਤਰ੍ਹਾਂ ਦੇ ਕੈਮਰੇ ਨੇ, ਉਹ ਤੁਸੀਂ ਅੰਦਰ ਨਹੀਂ ਲੈ ਕੇ ਜਾਣੇ, ਕਿਉਂਕਿ ਜਦੋਂ ਤੁਸੀਂ ਗੇਟ ਦੇ ਅੰਦਰੋਂ ਕ੍ਰੋਸ ਕਰਦੇ ਹੋ, ਟਿਕਟ ਤੁਹਾਨੂੰ ਜਿਹੜੀ ਹੈਗੀ ਆ ਉਹ ਪਹਿਲਾਂ ਹੀ ਬੱਸ ਦੇ ਵਿੱਚੋਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਉਹ ਤੁਹਾਡੇ ਟੂਰ ਦੇ ਵਿੱਚ ਹੀ ਇਨਕਲੂਡਡ ਨੇ। ਤੇ ਜਦੋਂ ਤੁਸੀਂ ਅੰਦਰ ਕਰਦੇ ਹੋ ਤਾਂ ਜਿਹੜਾ ਵੀ ਕੁਛ ਤੁਹਾਡੇ ਕੋਲ ਹੁੰਦਾ ਤਾਂ ਉਹਦੀ ਤਲਾਸ਼ੀ ਲੈ ਕੇ ਅੰਦਰ ਜਾਣ ਦਿੰਦੇ ਨੇ। ਸੋ ਆਹ ਦੇਖੋ ਹੁਣ ਆਪਾਂ ਅੰਦਰ ਆ ਗਏ ਹਾਂ। ਉਹ ਸਾਹਮਣੇ ਹੈ ਉਹ ਪਿਰਾਮਿਡ, ਤੇ ਜਿਹੜਾ ਵਰਲਡ ਹੈਰੀਟੇਜ ਹੈ, ਵਿਸ਼ਵ ਵਿਰਾਸਤ ਹੈ, ਤੇ ਦੁਨੀਆ ਦੇ ਵਿੱਚ 7 ਅਜੂਬੇ ਨੇ। ਉਹਨਾਂ 7 ਅਜੂਬਿਆਂ ਦੇ ਵਿੱਚੋਂ
तो ਜਿਹੜਾ ਇੱਕ ਅਜੂਬਾ ਹੈ ਉਹ ਇਹ ਹੈ। ਇਹ ਸੀ ਸਾਡਾ ਗਾਈਡ ਐਡਵਾਰਡੋ। ਸੋ ਜੋ ਇਹਨਾਂ ਪਿਰਾਮਿਡਾਂ ਦੀ ਹਿਸਟਰੀ, ਮਾਇਆ ਕਲਚਰ ਦੀ ਹਿਸਟਰੀ ਸਮਝਾ ਰਿਹਾ ਹੈ, ਤੇ ਪਹਿਲਾਂ ਇਹ ਸਪੈਨਿਸ਼ ਦੇ ਵਿੱਚ ਸਮਝਾਉਂਦਾ ਹੈ ਸਾਰਿਆਂ ਨੂੰ, ਤੇ ਫਿਰ ਜਿਹੜਾ ਹੈਗਾ ਉਹ ਇੰਗਲਿਸ਼ ਦੇ ਵਿੱਚ ਸਮਝਾਉਂਦਾ ਹੈ। ਸੋ ਸਾਡੇ ਕੋਲ ਦੋ ਗਾਈਡ ਨੇ, ਦੋਨੋਂ ਹੀ ਬੜੇ ਕਮਾਲ ਦੇ ਨੇ। ਸੋ ਮੈਂ ਤੁਹਾਨੂੰ ਇਹਦੀ ਇੰਗਲਿਸ਼ ਦੀ ਵਾਰਤਾਲਾਪ ਹੈ ਜਿਹੜੀ ਉਹ ਸੁਣਾਉਣਾ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਬਿਆਨ ਕਰਦਾ ਸੀ। Hormonas de crecimiento. They still don't understand why they are this short. This short and the kids are getting this big. ¿Ah? Ahora no comprenden por qué si son chaparritos ellos, sus hijos quedan de ese tamaño. ਸੋ ਇਹ ਸਾਹਮਣੇ ਉਹ ਪਿਰਾਮਿਡ ਹੈ, ਤੋਂ ਆਲੇ ਦੁਆਲੇ ਪੌੜੀਆਂ ਚੜ੍ਹਦੀਆਂ ਨੇ, ਤੇ ਜੇ ਤੁਸੀਂ ਇਹਨਾਂ ਦਾ ਕਾਊਂਟ ਕਰੋਗੇ ਤਾਂ ਇਹ 365 ਬਣਦਾ ਹੈ। ਭਾਵ ਜਿਹੜਾ ਧਰਤੀ ਦਾ ਸੂਰਜ ਦੁਆਲੇ ਪੂਰਾ ਚੱਕਰ ਹੈ। ਸੋ ਇਹ ਜਿਹੜੀ ਬਿਲਡਿੰਗ ਹੈ ਇਹਦੇ ਵਿੱਚ ਜਿਹੜਾ ਮੈਥਮੈਟਿਕ ਆ ਉਹ ਇੰਨਾ ਬਹੁਤ ਯੂਜ਼ ਕੀਤਾ ਗਿਆ। ਇਹਦੀ ਜਿਹੜੀ ਅਲਾਈਨਮੈਂਟ ਹੈ ਇਹ ਰਾਇਨ ਕਨਸਟੀਟਿਊਸ਼ਨ ਨਾਲ ਹੈ, ਜਿਹੜੀਆਂ ਖਿੱਤੀਆਂ ਨੇ ਸਾਡੀਆਂ ਉੱਤੇ ਆਕਾਸ਼ ਦੇ ਵਿੱਚ, ਤੇ ਇਹਨਾਂ ਬਾਰੇ ਅਜੇ ਬਹੁਤ ਸਾਰੀ ਖੋਜ ਹੋਣੀ ਬਾਕੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬਲੌਕ ਨੇ ਉਹ ਕਿਵੇਂ ਉੱਤੇ ਲੈ ਕੇ ਗਏ ਤੇ ਕਿਵੇਂ ਇਹ ਬਣਾਇਆ। People wonder, how do we know about the Mayas? The Spaniards came here for the first time in the 1500s. When they got here, all of this was crumbled and covered by the vegetation. The information they got lost. No one knew the existence of the Mayas for about 300 years. 1839, a couple of scholars, who were John Lloyd Stephens and Frederick Catherwood, they found part of his Mayan books in a library in Paris. So they got a permit out of the Mexican government. The temple in the front, I got right here with me a couple of lithographs. This is how the building used to look like during the restoration of the building in the front. Starting all of these, they were able to develop books. So scholars from all around the world arrived, and you can see the result today. How much of Chichen Itza can we see today? 10%, and this 10% is restored in about a 60%. The temples are not completely restored. Wisely, what I do as a tour guide, that's our job, to show you the nice facade of every building. This is west. North side is facing towards that way. The two facades were restored. The two facades are not completely restored. You come back, my friend, from Philadelphia. He's from Philadelphia. Culture officially, oldest date is 3,113 years before Christ. Chichen Itza, 435 AD. During that time, there's a group of Mayans living in our neighbor state. Water, agriculture, and the best place for astronomical studies. They decided to move down here. They spent 200 years here, building south and central part of Chichen Itza. Then they came back here. They moved back to another state 300 years, and then they came back. They came back from 900 to Mexico City temples. I was there last week. Mexico City temples are twice as big. If you go to Egypt, you find buildings 5 times this big. 4 facades. Every one of the facades has a staircase. And every staircase has 91 steps. It's 4 staircases because of 4 facades. So 91 4 times makes a total of 364 steps. Plus the upper platform, 365, representing the calendar. The calendar was divided in 18 months. You remember the run calendar the other guy showed you? ਤੁਸੀਂ ਐਡਵਾਰਡੋ ਤੋਂ ਕਾਫੀ ਕੁਝ ਸੁਣ ਲਿਆ ਹੋਵੇਗਾ। ਸੋ ਇੱਥੇ ਹੁਣ ਤੁਸੀਂ ਦੇਖੋਗੇ ਕਿ ਲੋਕ ਨੇ ਜਿਹੜੇ ਉਹ ਤਾੜੀਆਂ ਮਾਰ ਰਹੇ ਨੇ। ਤਾੜੀਆਂ ਕਿਉਂ ਮਾਰ ਰਹੇ ਨੇ? ਉਹ ਤਾੜੀਆਂ ਇਸ ਕਰਕੇ ਮਾਰ ਰਹੇ ਨੇ ਕਿ ਜਦੋਂ ਤੁਸੀਂ ਤਾੜੀ ਮਾਰਦੇ ਹੋ ਨਾ, ਤਾਂ ਇਸ ਤਰ੍ਹਾਂ ਜਿੱਦਾਂ ਕੋਈ ਜਾਨਵਰ ਨਹੀਂ ਬੋਲਦਾ ਹੁੰਦਾ, ਤਾਂ ਇਸ ਤਰ੍ਹਾਂ ਦੀ ਆਵਾਜ਼ ਹੈ ਜਿਹੜੀ ਉਹ ਪਿਰਾਮਿਡ ਦੇ ਵਿੱਚੋਂ ਆਉਂਦੀ ਹੈ, ਔਰ ਬਹੁਤ ਉੱਚੀ ਆਉਂਦੀ ਹੈ। ਤੇ ਇਹ ਜਿਹੜਾ ਹੈਗਾ ਉਹ ਐਡਵਾਰਡੋ ਦੱਸਦਾ ਕਿ ਸੰਦੇਸ਼ ਭੇਜਣ ਦਾ ਕੋਈ ਤਰੀਕਾ ਸੀ। ਆਹ ਦੇਖੋ, ਤੁਸੀਂ ਤਾੜੀ ਮਾਰੋਗੇ ਤਾਂ ਵਾਪਸ ਹੈ ਜਿਹੜੀ ਇੱਕ ਜਾਨਵਰ ਦੀ ਆਵਾਜ਼ ਆਏਗੀ। Hear it? Yeah. It sounds like a bird. We got people saying Mayas wanted to represent the son of the Quetzal. Sacred. ਫਿਰ ਅਸੀਂ ਘੁੰਮ ਫਿਰ ਕੇ ਆਲਾ ਦੁਆਲਾ ਦੇਖਿਆ। ਇਹ ਇਕੱਲਾ ਇੱਥੇ ਪਿਰਾਮਿਡ ਹੀ ਨਹੀਂ, ਤਾਂ ਇਹ ਜਿਹੜਾ ਹੈਗਾ ਇਹਦੇ ਆਲੇ ਦੁਆਲੇ ਹੋਰ ਇਮਾਰਤਾਂ ਵੀ ਨੇ ਜਿਹੜੇ ਮਾਇਆ ਸਿਵਲਾਈਜੇਸ਼ਨ ਵੱਲੋਂ ਦੇ ਟਾਈਮ ਦੀਆਂ ਬਣੀਆਂ ਹੋਈਆਂ ਨੇ। ਤਾਂ ਉੱਥੇ ਆਪਾਂ ਦੇਖਦੇ ਹਾਂ ਇੱਕ ਖੇਡ ਸਟੇਡੀਅਮ ਹੈ ਜਿੱਥੇ ਖੇਡਾਂ ਕਰਵਾਈਆਂ ਜਾਂਦੀਆਂ ਸੀਗੀਆਂ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਹੁਤ ਸਾਰੇ ਨੇ ਜਿਹੜੇ ਕੰਧ ਚਿੱਤਰ ਨੇ, ਤਾਂ ਉਹ ਵੀ ਉਹਨਾਂ ਨੂੰ ਜਿਹੜਾ ਹੈਗਾ ਉਹ ਡੀਕੋਡ ਕੀਤਾ ਵੀ ਜਾ ਰਿਹਾ ਜਾਂ ਵਕਤ ਤੇ ਕਰਦੇ ਵੀ ਰਹੇ ਨੇ।
इस पिरामिड ਨੂੰ ਤੁਸੀਂ ਆਲੇ ਦੁਆਲਿਓਂ ਦੇਖ ਸਕਦੇ ਹੋ। ਸੋ ਜਿਸ ਦੀ ਜਿਹੜੀ ਬਣਤਰ ਹੈ ਉਹ ਕਮਾਲ ਦੀ ਹੈ ਤੇ ਇਸ ਨੂੰ ਸਮਝਣਾ ਬੜਾ ਹੀ ਮੁਸ਼ਕਲ ਹੈ ਤੇ ਇਹਦੇ ਤੁਸੀਂ ਉੱਪਰ ਨਹੀਂ ਜਾ ਸਕਦੇ। ਉਹ ਜਿਹੜਾ ਉੱਪਰ ਬਣਾਇਆ ਨਾ ਉੱਥੇ ਤੱਕ ਨਹੀਂ ਤੁਸੀਂ ਜਾ ਸਕਦੇ। ਪਹਿਲਾਂ ਕਿਸੇ ਟਾਈਮ ਦੇ ਵਿੱਚ ਕਹਿੰਦੇ ਪਰਮਿਸ਼ਨ ਦਿੰਦੇ ਸੀ ਪਰ ਹੁਣ ਨਹੀਂ। By pure luck, I'll burn a picture. Pure luck. I got lots of Jennifer Lopez pictures. I'm a Mayan, but I'm alive. I got my heart too. Look at this. This is what you get to see here, March the 20th to 21st. See the shape dividing the two facades? I'm going to show the area. The triangle's right here, and a head of snake in the bottom. You know, just they got the triangle to see. I do track at Sanchez set, but the last up I see us. Okay. You know what's really interesting about this? I do track at Sanchez set. ਆਹ ਹੈ ਉਹ ਸਟੇਡੀਅਮ, ਉਹ ਥਾਂ ਤੇ ਜਿੱਥੇ ਗੇਮਾਂ ਕਰਵਾਈਆਂ ਜਾਂਦੀਆਂ ਸੀ ਤੇ ਉਹ ਜਿਹੜਾ ਬਾਦਸ਼ਾਹ ਉੱਪਰ ਬੈਠ ਕੇ ਦੇਖਦਾ ਸੀ ਔਰ ਹਾਰਨ ਵਾਲੇ ਨੂੰ ਜਿਹੜੀ ਮੌਤ ਦੀ ਸਜ਼ਾ ਉਹ ਦਿੱਤੀ ਜਾਂਦੀ ਸੀ। ਤੇ ਇੱਥੇ ਆ ਕੇ ਦੇਖਿਆ ਕਿ ਇਹ ਲੋਕ ਸੈਕਰੀਫਾਈਸ ਕਰਦੇ ਸਨ, ਮਤਲਬ ਕਿ ਇਹ ਬੰਦਿਆਂ ਦੀਆਂ ਬਲੀਆਂ ਦਿੰਦੇ ਸਨ, ਬਲੀ ਕੀਤੀ ਦਿੰਦੇ ਸਨ। ਜਿਹੜੇ ਜੰਗ 'ਚ ਹਾਰ ਗਏ, ਜਿਹੜੇ ਗੇਮ 'ਚ ਹਾਰ ਗਏ ਤੇ ਜਿਹੜੇ ਘੋੜ ਸਵਾਰੀ 'ਚ ਹਾਰ ਗਏ ਤੇ ਉਹਨਾਂ ਦੀ ਆ ਜਿਹੜੀ ਉਹ ਬਲੀ ਦੇ ਦਿੱਤੀ ਜਾਂਦੀ ਸੀ। It's funny because we call it ball game, never a game. According to today, you talk to an archaeologist, and he's going to say it was a ritual honoring the sun, and that's why they use a ball made of rubber, okay, symbolizing the sun-based ritual. Okay, they had two groups. Each one had 7 people, 6 here, 6 on the other side. The leader of each was running on top of the slopes in here. What was the Mayan height? According to Spanish chronicles, Mayans were 5 foot tall. They had a straight hair, a brachycephalous skull, eyes that kind of an Asiatic form, high cheekbones, an eagle nose, big lips. Actually, look at me. That's what they did. Okay, but they were 5. It's true. 5 foot tall, okay? And before the main ritual, burning incense, dancing, wearing huge headdresses, decorative festive and castle faders. During the ritual, ears were covered, a stick in the nose, paddings for the shoulders, elbows, the kind of big belt protecting their hips. And these were ਇਹੋ ਜਿਹੀਆਂ ਥਾਵਾਂ ਵੀ ਨੇ ਜਿੱਥੇ ਮਨੁੱਖ ਦੇ ਸਿਰਾਂ ਨਾਲ ਚਿਣ ਕੇ ਦੀਵਾਰ ਹੈ ਜਿਹੜੀ ਉਹ ਬਣਾਈ ਜਾਂਦੀ ਸੀ। ਹਰ ਇਮਾਰਤ ਦੀ ਆਪਣੀ ਮਹੱਤਤਾ ਹੈ, ਜਿੱਥੇ ਉਹਨਾਂ ਦੀਆਂ ਰੋਹ ਰੀਤਾਂ ਨੂੰ ਦੱਸਿਆ ਗਿਆ ਹੈ। ਤੇ ਇੱਥੇ ਵੀ ਆਲੇ ਦੁਆਲੇ ਜਿਹੜੀਆਂ ਉਹ ਦੁਕਾਨਾਂ ਨੇ ਉਹ ਹਨ ਤੇ ਜੰਗਲਾਂ ਦੇ ਵਿੱਚ ਘਿਰੀ ਹੋਈ ਇਹ ਜਗ੍ਹਾ ਹੈ ਤੇ ਦੇਖਣ ਯੋਗ ਹੈ। ਤੁਹਾਨੂੰ ਬਹੁਤ ਕੁਛ ਪਤਾ ਲੱਗਦਾ ਹੈ ਇੱਥੇ ਆ ਕੇ। ਸੋ ਇਹ ਸਾਰਾ ਜਿਹੜਾ ਐਡਵਰਡ ਉਹ ਸਾਨੂੰ ਦੱਸ ਰਿਹਾ ਆ। ਪਿੱਛੇ ਜਿਹੜੀ ਦੀਵਾਰ ਹੈ ਜਿੱਥੇ ਹੁਣ ਸਟੋਨ ਚਿਣੇ ਹੋਏ ਨੇ, ਇੱਥੇ ਕਈ ਵਾਰ ਬੰਦਿਆਂ ਦੇ ਜਿਹੜੇ ਸਿਰ ਚਿਣੇ ਹੁੰਦੇ ਸੀਗੇ। ਸੋ ਪਤਾ ਨਹੀਂ ਕਿਸ ਤਰ੍ਹਾਂ ਦਾ ਕਲਚਰ ਸੀ। ਜਦੋਂ ਆਪਾਂ ਕਿਤਾਬ ਲਿਖਾਂਗੇ ਇਹਦੇ ਬਾਰੇ ਤਾਂ ਮੈਂ ਕਾਫੀ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗਾ। So the guy's trying to prove something here. The guy who made it here during that time, sorry, not who made it this. He used dynamite and he almost destroyed Chichen Itza. It was good though. According to his books, he found 3 skulls in here, 2 recliner figures holding a dish, and also a ring that once we had a ball field, but I had to pass the ball through. 40 years later, the Carnegie Institution made it here. When the Carnegie arrived, they could prove that officially it's a brick higher, flat completely, and it was only a place for burning incense dance before, during, and after the rituals. That's all. ਫਿਰ ਸਾਨੂੰ ਗਾਈਡ ਨੇ ਕਿਹਾ ਕਿ ਤੁਹਾਡੇ ਕੋਲ 1 ਘੰਟਾ ਹੈ। 1 ਘੰਟਾ ਅਸੀਂ ਗਾਈਡ ਨਾ ਰਹੇ ਤੇ 1 ਘੰਟਾ ਉਹ ਕਹਿੰਦਾ ਕਿ ਤੁਸੀਂ ਆਪਣੇ ਆਪ ਜਿਹੜਾ ਘੁੰਮ ਫਿਰ ਕੇ ਇਸ ਨੂੰ ਦੇਖ ਸਕਦੇ ਹੋ, ਸਾਰੇ ਪਾਸੇ ਜਾ ਸਕਦੇ ਹੋ। ਤਾਂ ਫਿਰ ਅਸੀਂ ਇਸ ਪਿਰਾਮਿਡ ਜਾਂ ਕਹਿ ਲਓ ਕਸਟੀਲੋ ਨੂੰ ਸਾਰੇ ਪਾਸਿਓਂ ਦੇਖਿਆ। 1000 years ago, different cultures all around the world practiced a few sacrifices for the benefit of millions. Today we sacrifice millions for the benefit of the few. During that time was to please the gods. So there was 2 kind here and there, right? Oh, 52 years. 1 person every 52 years. Oh, yeah, 52. Señores, ਇਹ ਉਹ ਜਗ੍ਹਾ ਹੈ ਜਿੱਥੇ ਸੈਕਰੀਫਾਈਸ ਕੀਤਾ ਜਾਂਦਾ ਸੀ ਤੇ ਉਹ ਕਈ ਚੀਜ਼ਾਂ ਤਾਂ ਦਿਲ ਹਿਲਾਉਣ ਵਾਲੀਆਂ ਨੇ। ਲੇਕਿਨ ਜਿਹੜਾ ਉਹਨਾਂ ਦਾ ਵਿਗਿਆਨ ਪ੍ਰਤੀ ਜਿਹੜੀਆਂ ਖੋਜਾਂ ਨੇ, ਯੂਨੀਵਰਸ ਪ੍ਰਤੀ ਖੋਜਾਂ ਨੇ, ਜਾਂ ਉਹਨਾਂ ਦਾ ਜਿਹੜਾ ਕੈਲੰਡਰ ਬਣਾਉਣਾ ਹੈ, ਜਾਂ ਜਿਹੜਾ ਉਹਨਾਂ ਦਾ ਖੇਤੀਬਾੜੀ ਨੂੰ ਇੱਥੇ ਤੱਕ ਲੈ ਕੇ ਆਉਣਾ ਹੈ, ਫਸਲਾਂ ਪੈਦਾ ਕਰਨਾ ਹੈ, ਤਾਂ ਉਹ ਸਾਰੇ ਬਹੁਤ ਕਮਾਲ ਦੇ ਹਨ ਅਤੇ ਕਈ ਚੀਜ਼ਾਂ ਨੇ ਜਿਹੜੀਆਂ ਉਹ ਸਮਝ ਤੋਂ ਬਾਹਰ ਨੇ। ਇਸ ਕਲਚਰ ਨੇ ਬੜੀ ਹੀ ਤਰੱਕੀ ਕੀਤੀ ਤੇ ਜਿਹੜਾ ਕੈਲੰਡਰ ਇਹਨਾਂ ਦਾ ਬਣਾਇਆ ਉਹਦੇ ਵਰਗਾ ਪਰਫੈਕਟ ਕੈਲੰਡਰ ਕਹਿੰਦੇ ਅੱਜ ਤੱਕ ਕਿਸੇ ਸੱਭਿਅਤਾ ਨੇ ਨਹੀਂ ਬਣਾਇਆ। ਸੋ 1500 ਸਾਲ ਪਹਿਲਾਂ ਇਹ ਜਿਹੜੀਆਂ ਤੁਸੀਂ ਇਮਾਰਤਾਂ ਦੇਖਦੇ ਹੋ, ਪਿਰਾਮਿਡ ਦੇਖਦੇ ਹੋ, ਇਹ ਕਿਵੇਂ ਬਣਾਏ ਗਏ ਹੋਣਗੇ, ਏਡੇ ਏਡੇ ਬਲੌਕ ਕਿਵੇਂ ਰੱਖੇ ਗਏ ਹੋਣਗੇ,
तो अज भी जो कोई इस तरह की बिल्डिंग बनानी चाहे तो नहीं बना सकता। तो उन्हें दसिया कि सारे जोड़े पिरामिड ने ये जी एस्ट्रोनोमी है उन्होंने रिलेटिड ने। सो ये जी अरायन कॉन्स्टलेशन है वो संबंधित ने। यह पूरा जो ब्रह्मंड घूमता है तो उन्होंने मुख रख के सारे बनाए गए हैं। तो ये पता नहीं की डिज़ाइन है। तो जे आप ताड़ी मारते हैं इत्थे तो पंछियों दी आवाज़ां ने जिहड़ियां तुहानूं बैक आउंदियां ने। तो वो जी बिल्डिंग उत्थे दिखाई सी वो जिथे गेमां होंदियां सी वो देखो उधर सामने दिख रही है। तो वो है सामने वो बिल्डिंग। सो उहदे विच जे तुसीं आवाज़ दिंदे हो तो वो आवाज़ तुहानूं तकरीबन 8-10 बार वापस आउंदी है। तुसीं माड़ी जी ताड़ी मारते हो तो उत्थों तुहानूं 8-10 बार वापस आउंदी है। सो लोगों के उस टाइम के जोड़े लोग सन उन्होंने मैसेज जोड़े भेजण के की तरीके सन वो असीं इत्थों जाने ने। सो इस पिरामिड के तुसीं अंदर तो नहीं जा सकते लेकिन ये बड़ा कुछ है जानने लई। तो इत्थों उन्हां दा कल्चर किस तरह का सीगा तो ये बच्चों का पालन पोषण किस तरह करते सी वो आपां सब जानिया है। तो जंगल ने आले दुआले तो काफ़ी कुछ है जानने नूं। मैं तुहानूं हुण इत्थे ज़्यादा टाइम नहीं साडे कोल हैगा तो साडी बस जिहड़ी खड़ी है वो बाहर उड़ीक कर रही है। तो मैं हुण इत्थे ही तुहानूं उधर नूं लैके चलदा हाँ। इस तरह का एरिया है ये जिथे पिरामिड बने हुए हैं। मैं एक चीज़ देखी है तो आप बाद च डिस्कस करांगे कि मैक्सीको मैनूं बहुत ही सोहना लग्या। तो जिवें पहलां सुणदे सी कि इत्थे ड्रग है इत्थे ये है उत्थे वो है इस तरह का मैनूं तो हुण तक कुछ नज़र नहीं आया। तो ये लोगों से जिन्ना कल्चर भरिया होया है तो जिस तरह के खाने खाते हैं जिस तरह अपनी भाषा को प्यार करते हैं। सो जिस तरह इन्हों की हिस्टरी है बहुत कमाल की है। सो हर पासे दरख्त ही दरख्त जंगल ही जंगल तुहानूं नज़र आउंदे ने। तो शहर ने जोड़े घर ने जोड़े वो बिल्कुल कई बार तुहानूं इंडिया का भुलेखा भी पाउंदे ने। तो उस तरह के घर उस तरह की उन्होंने बनतर सो वो भी देखने को मिली है। तो हुण आपां खाना खाण जाना है अज आपां सारा क्योंकि ये हिस्टरी एंड कल्चर टूर है अपना। तो आप कल्ले सिर्फ रिसोर्ट दे विच बैठ के मुड़न वाले नहीं हैगे तो आप ये भी देखना सी। सो इस करके जिहड़ा हैगा तुहानूं वो भी दिखाउणा है। तो जिथे अज वो खाने होणगे पिंडां दी जिहड़ी सैर है वो भी हैगी है। तो हुण आपां उधर नूं उस पासे नूं भी चलना है। सो सारा कुछ इकट्ठा ही है। तो इस कंट्री बारे मैं तुहानूं विस्तार दे विच अपने सफरनामे च लिखांगा। तो वो जिहड़ी बिल्डिंग मैं तुहानूं एक होर पिछे दिखाई सी काफ़ी कुछ मैं तुहानूं दिखाया है। तो ਉਹਦੇ ਵਿੱਚ ਜਿਹੜਾ ਹੈਗਾ ਜਦੋਂ ਲੋਕ ਹਾਰ ਜਾਂਦੇ ਸੀ ਜੰਗ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਹਾਰ ਜਾਂਦੇ ਸੀ ਜਿਹੜੇ ਹਾਰੇ ਹੋਏ ਲੋਕਾਂ ਦੀ ਸਜ਼ਾ ਸੀ ਉਹ ਮੌਤ ਸੀ। ਮਨੁੱਖਾਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਸੀ। ਕਿਸ ਤਰ੍ਹਾਂ ਉਹਨਾਂ ਦੇ ਸਿਰ ਕੱਟੇ ਜਾਂਦੇ ਸੀ ਤਾਂ ਕਿਸ ਤਰ੍ਹਾਂ ਕਿਹਾ ਜਾਂਦਾ ਸੀ ਕਿ ਇਹ ਬੰਦਾ ਅਸੀਂ ਗੋਡ ਨੂੰ ਗਿਫਟ ਕਰ ਰਹੇ ਹਾਂ। तो किस तरह जोड़े इन्हों के सिर औरतों के लंबे करने लई वो तकनीक वरतते सीगे फट्टियां बन के 5-6 महीने की बच्ची नूं। तो किस तरह उन्होंने जो स्कल है वो चेंज किया जाता सी ताकि उन्होंने जो ब्रेन है होर शार्प और तिखा हो सके। सो ये गल्लां आपां आउण वाले ब्लॉगां दे विच करते रहांगे तो इत्थों बारे मैं तुहानूं दसदा रहूँगा। चंगा भी दोस्तों तो इत्थे ही आपां ब्लॉग नूं करदे हां समाप्त। तुहानूं आले दुआले दे दृश्य दिखाउंदे हां। तुसीं इस नूं देखिआ तुहाडा सारिआं दा बहुत बहुत धन्नवाद। तो इत्थे जरूर आउणा जरूर इस नूं देख के जाना जिहड़े लोग हिस्टरी दे विच कल्चर दे विच जां घुम्मण फिरन दे विच दिलचस्पी रखते ने। चंगा जी मिलदे हां फिर आपां अगले ब्लॉग दे विच। शुक्रिया।